हेलो गरेवाल, अपना ट्राला है घरे खड़ा यार। ट्राला बहुत जरूरी सी भाई, ट्राला चाहिए यार, जल्दी जल्दी मेरा भरा, जल्दी दस पुछ के दस भाई। तो बल्ले बल्ले बल्ले, सही है। चल मैं आना फिर ट्राला लैन। ओके आ गया आ गया। ओहो भाई लो भी मुंडियो, सत श्री अकाल, नमस्कार, सलाम वालेकुम भाई। अज तो भाई कलोला होनी मुंडियो, उधरों अपना पिंड का सरपंच से जोड़ा वो मुड़े आया बई, तो वो गड्डी अपनी शहर ही खड़ी आते। मैं गरेवाल को हुण जल्दी जल्दी फोन किया गरेवाल को बई, क्योंकि गरेवाल बई को इतने बई शहर के अपने को ट्राला गा वड्डा, तो वो ट्राला लैके मैं अपना फोर ट्रैक्टर चक्की खड़ा से इतने, जिदा तुम देख सकते हैं। तो ट्राला बई कहता घर ही खड़ा, लै जा जे लेके जाना था तू, तो ट्राले के मुंडे आप लद के लियानी है गड्डी, क्योंकि गड्डी के नाल नाल उत्थे अपने ट्रैक्टर भी खड़े है, क्योंकि अपने ट्रैक्टर उदो शहर में छड़े से मुंडे। सह लै लिए बई, तो चुप रहो, की हाल चाल है, होर सैट हो तुसी, तो अपना फोड़ मारदा ना फराटे, वो थोड़ी नूह डेगना पवे बई। तो शुक्र करो बई गरेवाल को मैं फोन लाया, तो गरेवाल बई कहता घर ही खड़ा ट्राला गया, मतलब लैके नहीं गए उन्होंने किसी पासे। तो बई आप जल्दी जल्दी हूँ मैं गरेवाल के उत्थे फार्म चलागा, तो उतो चकते हैं बई का ट्राला जो खड़ा, क्या तो हैगा बई ने कि खड़ा है बई लै जी तू, तो खड़ा ही होवे तो वधिया गल आ बई। तो चक के ट्राला मुंडियो फिर आप पाने चल सिटी वाल नूं, तो तुहानू ट्राला दिखाने नवा ही ट्राला कढ़ाया बई ने। मैं गल की थी ना पिछले एपीसोड में कि आप बई सरपंच नूं भी वड्डी ट्राली दवावांगे, तो गरेवाल पहले ही ले आया बई, तो सरपंच नूं भी दवाना आप एक बई। तो हुण फिलहाल अपने कोल टाइम बहुत घट आ बई, क्योंकि सरपंच अपने नूं वेट करी जांदा बई, क्योंकि सरपंच अपनी वेट करी जांदा। चुप रहो, सरपंच दे नाल नाल उहदियां पता नहीं कुड़ियां जां उहदियां सहेलियां सहूलियां वाधू फिरदियां। तो आ पहुँच चुके हैं आप बई गरेवाल के फार्म से, तो आ बई का घर आ इत्थे, तो आ फार्म आ बई ने कहा इधर मझां गावां वाले एरिए खड़ा गा ट्राला, तो मुंडियो देखो जे लभदा तुहानूं मझां तां फिरदियां। ओए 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 चुप रहो, ट्राला देखो कित्थे लाया बई ने। हुण मेरे कोल इन्ना टाइम नहीं कि मैं तुहानूं इह चंगी तरह दिखावां, पर दिखाउणा तां हैगा ही है बई, दिखावांगे। सरपंच चाहे लेट हो जाए चाहे जो मर्जी हो जाए मुंडे, चेक करो ट्राला बई का किदा सैट आ ना। उन्हें क्यों मुंडे की लस्सी करती, चुप रहो चेक करो एक बार ट्राला चेक करो बई। मैं क्या मन दिया पूरी धाकड़ थले गाटर जी लाई है पंजाब का, आ चेक करो गुची वाला सप गभरू, मैं क्या अत कराई पई है ट्राले की पिछे, आ देखो बैड जोर जवानी धन पले फिर जट सीधा क्यों चले पले बई। टीवी केड़ा ट्राला केड़ी कंपनी का, होमलैंड टी एस बी बई। तो थले जो तुम देखता पाया मुंडे ग्रैड शॉट है, बल्ले बल्ले नहीं रीसा बई ने गाडर से आपका ना लिखे बई, कहते गाडर ही है। तो लो भी मुंडे हूँ ज्यादा टाइम नहीं खराब करते आप अपने, मैनू ये चक्कर अपने फोर ट्रैक्टर पिछे पै जू, अयो फोर ट्रैक्टर के पिछे जो पै गया पर खिंच लूगा एडा ट्राला बई, की लगता मुंडे। पर पहली गल कि पैना चाहिए, पै गया माशाला बई, नहीं पिया शाबाश, मैं लगता हुक छोटी है अये, क्योंकि एडा ट्राला बई फोर ट्रैक्टर के पिछे पै गया बई पै गया, नहीं रीसा मुंडे कहें कितने दबदे आ, बल्ले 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 बई। तो आ ट्राले का बई काम अज अपन मिल जाना पूरा वधिया, क्योंकि ये तो अपने जोड़े उत्थे दो ट्रैक्टर भी खड़े वो भी मैनू चाहिए सी, तो प्लस सरपंच की एक्स यू वी जिड़ी कि उदो खिलर गई सी, तो आप मोडिफाई कर नहीं दी बई। सो गाइस ट्राला बड़ा लंबा गा, तो मैं हौली हौली चला पैना, मैं मेन सड़क पर लै जा तो फिर करते हैं गल। वैसे मुंडियो स्वाद आए फोर ट्रैक्टर पिछे पाए ट्राले चला वखरा ही स्वाद आ बई, तो आ ट्रैक्टर भी गरेवाल ने मोडिफाई किया, तो ट्राला तो बई का है ही है। सो बई ने कहा कि जे तेरे घर खड़ा कोई समान बई आ, गरेवाल ने नवी कोठी ली आ शहर में, पहला बई दूर रहा हूँ सी, तो हूँ इतें ही बई का समान समून आप चक लिया करना। तो हूँ आप जल्दी जल्दी बई बिना टाइम खराब किए बई जाने सिटी में मद्दी की दुकान पर बई, मद्दी मकैनिक की दुकान पर, तो उतों चकते हैं आप अपनी गड्डी, अपनी गड्डी नहीं मतलब सरपंच की गड्डी जो कि उन्हें मोडिफाई मतलब करती है, मतलब ठीक करती है बई। तो रब रखे सुख सारा काम वधिया हो जाए, क्योंकि सरपंच वेट करी जाता बई, 10 मिनट हो गए सरपंच को वेट करते हैं, कहता जल्दी लैके आ मैं गड्डी तो जाना किसी पासे, कहता मैं थक गया अपनिया दूजिया बाहरलिया गड्डिया चला के, मैं इंडियन गड्डी चलानी है। तो मैं क्या बई आ जाने फिर, सानू थोड़ा जहा टाइम दे, असी थोड़ा जहा बिजी से, उन्होंने मैं इदा कहता, पर उन्होंने इदा नहीं कहा कि तेरी गड्डी खिलर गई सी बई, नहीं तो अगले ने बगाने पोत ने बई सानू चक देना सी।
ਤੇ ਮੁੰਡੇ ਆ ਚੈੱਕ ਕਰੋ ਵੈਸੇ ਟਰਾਲਾ ਘੱਟ ਮੈਨੂੰ ਤਾਂ ਬਾਈ ਉਹ ਨਹੀਂ ਲੱਗਦਾ ਆਪਣਾ 18 ਟਾਇਰਾ ਦੂਜਾ ਜਿਹੜੇ ਟਰੱਕ ਹੁੰਦੇ ਆ ਬੱਲੇ ਆ ਸਿਰਾ ਕੀਤਾ ਪਿਆ ਬਾਬੇ ਤੇ ਉੱਤੋਂ ਆਪਣਾ ਫੋੜ ਬਾਈ ਕਿੱਦਾਂ ਲੱਗਿਆ ਜੇ ਵਧੀਆ ਲੱਗਿਆ ਮੇਰੇ ਭਰਾ ਕੀ ਕਰਨਾ ਤੁਹਾਨੂੰ ਕੀ ਕਰਨਾ ਦੱਸੋ ਬਾਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਭਰਾ ਤੇ ਕਮੈਂਟ ਕਰਕੇ ਦੱਸਿਓ ਬਾਈ ਕਿੱਦਾਂ ਦਾ ਲੱਗਿਆ ਤੁਹਾਨੂੰ ਕਿੱਦਾਂ ਦਾ ਲੱਗਿਆ ਟਰਾਲਾ ਤੇ ਟਰੈਕਟਰ ਤਾਂ ਤੁਸੀਂ ਦੇਖਿਆ ਹੀ ਆ ਹਨਾ ਪਹਿਲਾਂ ਜੀ ਨੇ ਨਹੀਂ ਅੱਜ ਦੇਖਿਆ ਤਾਂ ਇਹ ਵੀ ਦੱਸ ਦਿਓ ਬਾਈ ਫੋੜ ਟਰੈਕਟਰ ਬਾਈ ਉਹ ਲਾਲ ਮੁਰੂ ਤੀਰੀਸ ਕਰੂਗੀ ਸਾਡੇ ਫੋੜ ਟਰੈਕਟਰ ਦੀ ਟਾਇਰ ਚੈੱਕ ਕਰੋ ਬਾਈ ਫੋੜ ਟਰੈਕਟਰ ਦੇ ਮੰਨਦੇ ਆ ਤਾਂ ਮੈਨੂੰ ਪੂਰਾ ਉੱਪਰ ਦੀ ਕਰਕੇ ਮੋੜਨਾ ਪੈਂਦਾ ਕਿਉਂਕਿ ਪਿੱਛੇ ਬਾਈ 32 ਫੁੱਟਾ ਟਰਾਲਾ ਪਾਇਆ ਮੁੰਡੇ 32 ਫੁੱਟਾ ਟਰਾਲਾ ਇੱਧਰ ਚੈੱਕ ਕਰੋ ਸ਼ਹਿਰ ਵਿੱਚ ਘੁੰਮਦੇ ਆ ਜੱਟ ਬੱਲੀਏ ਚੱਕ 32 ਫੁੱਟੇ ਟਰਾਲੇ ਨੀ ਟਰਾਲੇ ਨੀ ਬੱਲੇ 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 ਚੁੱਪ ਰਹੋ ਵੈਸੇ ਅੱਜ ਰੱਬ ਦੀ ਕਿਰਪਾ ਨਾਲ ਬਾਈ ਵੈਦਰ ਵੀ ਬਹੁਤ ਸੋਹਣਾ ਗਾ ਨਾ ਮੀਂਹ ਨਾ ਕੁਛ ਹੋਰ ਧੁੰਦ ਪੂਰਾ ਵਧੀਆ ਬੱਦਲਬਾਈ ਜੀ ਹੋਈ ਪਈ ਆ ਪਰ ਚੱਕਰੀ ਨਹੀਂ ਕੋਈ ਬਾਈ ਅਤੇ ਮੁੰਡਾ ਸੋਰੀ ਆਪਣਾ ਕੀ ਕਹਿੰਦੇ ਹੁੰਦੇ ਆ ਥੋੜ੍ਹੀ ਜਿਹੀ ਲੇਟ ਹੋ ਜਾਂਦਾ ਨਾ ਕੰਮ ਆਪਣੇ ਡਰਾਈਵਰ ਜੱਟ ਦਾ ਕਿਉਂਕਿ ਡਰਾਈਵਰ ਜੱਟ ਬਿਜ਼ੀ ਹੈ ਉਹ ਪਾਸੇ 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 ਫਿਰ ਨਾ ਕਹੀ ਚੱਕ ਤਾਂ ਤੈਨੂੰ ਅਸੀਂ ਚੱਕਣਾ ਨਹੀਂ ਚਾਹੁੰਦੇ ਕਿਸੇ ਨੂੰ ਅਤੇ ਬਾਕੀ ਮੈਨੇਜ ਕਰ ਲਿਆ ਕਰੋ ਮੁੰਡਿਓ ਸੋ ਚਲੋ ਆਉਂਦੀ ਹੁੰਦੀ ਆ ਵੀਡੀਓ GTA ਦੀ ਸ਼ੇਅਰ ਕਰ ਦਿਆ ਕਰੋ ਫਟਾਫਟ ਜਿੱਧਰ ਵੀ ਤੁਹਾਡੇ ਯਾਰ ਬੇਲੀ ਦੇਖਦੇ ਆ ਤੁਹਾਨੂੰ ਨਵੀਆਂ ਚੀਜ਼ਾਂ ਦਿਖਾਉਂਦੇ ਹਾਂ ਆਪਾਂ ਅਤੇ ਉਹ ਆਹ ਗੱਡੀ ਪੱਲੇ ਪੱਲੇ ਉਹ ਗੱਡੀ ਦਾ ਨਾਂ ਦੱਸੋ ਬਾਈ ਜਿਹਨੂੰ ਪਤਾ ਹੈ ਗੱਡੀ ਦਾ ਨਾਂ ਦੱਸੋ ਜਿਹਨੇ ਨੀਡ ਫੋਰ ਸਪੀਡ ਖੇਡੀ ਆ ਉਹਨੂੰ ਪਤਾ ਹੋਣਾ ਉਹ ਗੱਡੀ ਦਾ ਨਾਂ ਕੀ ਆ ਬਾਕੀ ਮੁੰਡਿਓ ਆਹ ਟਰਾਲੇ ਨੇ ਤਾਂ ਮੁੰਡਿਓ ਦਿਲ ਹੀ ਲੁੱਟ ਲਿਆ ਕਹਿੰਦੇ ਓਏ ਹੋਏ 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 ਅਤੇ ਫੋਰ ਟਰੈਕਟਰ ਦੇ ਪਿੱਛੇ ਪਾਇਆ ਤਾਂ ਬਾਈ ਇੱਦਾਂ ਜੱਚਦਾ ਜਿੱਦਾਂ ਬਾਈ ਰੇਂਜ ਰੋਵਰ ਦੇ ਪਿੱਛੇ ਡੋਰੀ ਨਹੀਂ ਬੰਨੀ ਹੁੰਦੀ ਬਾਈ ਕਿ ਨਹੀਂ ਮੰਨਦੇ ਆ ਚੁੱਪ ਰਹੋ ਸਿਰਾ ਗੱਲਬਾਤ ਆ ਅਤੇ ਹੁਣ ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਖਰਾਬ ਕਰਦਾ ਨਾ ਮੈਨੂੰ ਇਹ ਚੱਕਰ ਆ ਜਿਹੜਾ ਆਪਣਾ ਬਾਈ ਸਵਰਾਜ 6x6 ਉਹ ਵੀ ਇੱਥੇ ਹੀ ਖੜਾ ਉਹ ਟਰਾਲੇ 'ਚ ਆ ਜੂਗਾ ਉਹ ਪੁਲਿਸ ਕਿਹਦੇ ਪਿੱਛੇ ਪੈ ਗਈ ਜੇ ਉਹ ਟਰਾਲੇ 'ਚ ਨਾ ਆਇਆ ਬਾਈ ਫਿਰ ਤਾਂ ਕੰਮ ਔਖਾ ਮੁੰਡਿਓ ਫਿਰ ਤਾਂ ਕਹਿੰਦੇ ਔਖਾ ਕੰਮ ਆ ਪਰ ਆਉਣਾ ਚਾਹੀਦਾ ਬਾਈ ਟਰਾਲਾ ਵੀ ਬਹੁਤ ਵੱਡਾ ਹੈਗਾ ਜੇ ਨਾ ਆਇਆ ਆਪਾਂ ਕੋਈ ਨਾ ਧੱਕੇ ਨਾਲ ਕਰ ਲਾਂਗੇ ਪਰ ਬਾਈ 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 ਇੱਧਰ ਨੂੰ ਜਾਣਾ ਅਸੀਂ ਵੈਰੀ ਗੁੱਡ ਅਤੇ ਮੈਂ ਤੁਹਾਨੂੰ ਸਿੱਧਾ ਫਿਰ ਹੁਣ ਬੈਨੀ ਜੱਟ ਦੀ ਬਾਈ ਉੱਥੇ ਵਰਕਸ਼ਾਪ 'ਤੇ ਜਾ ਕੇ ਮਿਲਦਾ ਕਿਉਂਕਿ ਉੱਥੋਂ ਆਪਾਂ ਟਰਾਲੇ 'ਚ ਫਿਰ ਗੱਡੀਆਂ ਗੁੱਡੀਆਂ ਚੜ੍ਹਾਉਣੀਆਂ ਹੈਗੀਆਂ ਓਏ ਬਾਈ ਐਕਸੀਡੈਂਟ ਨਹੀਂ ਕਰਨਾ ਨਵਾਂ ਫੋਰਡ ਆ ਲੈਸ ਗੋ ਗਾਈਸ ਉੱਥੇ ਜਾ ਕੇ ਮਿਲਦਾ ਮੁੰਡੇ ਤੁਹਾਨੂੰ ਕਹਿੰਦੇ ਮੁੰਡੇ ਉਹ ਸ਼ਹਿਰ 'ਚ ਟ੍ਰੈਫਿਕ ਬਹੁਤ ਲੱਗਿਆ ਪਿਆ ਮੈਨੂੰ 2 ਮਿੰਟ ਹੋਰ ਲੱਗਣੇ ਆ ਅਤੇ ਆਪਾਂ ਪਹੁੰਚ ਜਾਣਾ ਬਾਈ ਮੁੰਡਾ ਇਮੇਜਿਨ ਕਰਕੇ ਦੇਖੋ ਜੇ ਬਾਹਰਲੇ ਦੇਸ਼ ਜਿੱਦਾਂ ਕੈਨੇਡਾ ਅਮੈਰੀਕਾ ਆਪਣੇ ਹੈ ਨਾ ਜਾਂ ਕੋਈ ਹੋਰ ਦੇਸ਼ ਆਸਟ੍ਰੇਲੀਆ ਹੈ ਨਾ ਨਿਊਜ਼ੀਲੈਂਡ ਉੱਥੇ ਇਹੋ ਜਿਹੀਆਂ ਸੜਕਾਂ 'ਤੇ ਐਡੇ ਐਡੇ ਟਰਾਲੇ ਅਤੇ ਆ ਟਰੈਕਟਰ ਚੱਲਦੇ ਤੁਸੀਂ ਆਪੇ ਸੋਚ ਲਓ ਕਿੱਦਾਂ ਦੀ ਫੀਲਿੰਗ ਆ ਕਿਉਂਕਿ ਇੰਗਲੈਂਡ 'ਚ ਤਾਂ ਆਪਾਂ ਫੋਰਡ ਟਰੈਕਟਰ ਇੱਦਾਂ ਚੱਲਦੇ ਦੇਖੇ ਆ ਸੜਕਾਂ ਦੇ ਉੱਤੇ ਆਪਣੇ ਬੰਦੇ ਚੱਕੀ ਫਿਰਦੇ ਇੱਥੇ ਮਤਲਬ ਇੱਦਾਂ ਜਿੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਹੈ ਨਾ ਉੱਥੇ ਤੁਸੀਂ ਆਪਣੇ ਦੇਸੀ ਜੱਟ ਇੱਦਾਂ ਟਰੈਕਟਰ ਟਰਾਲੀਆਂ 'ਤੇ ਫੀਲਿੰਗ ਹੀ ਵੱਖਰੀ ਆ ਬਾਈ ਕਿ ਨਹੀਂ ਘੈਂਟ ਗੱਲਬਾਤ ਆ ਆਹ ਮਾਮਾ ਹੀਰ ਦਾ ਗੱਡੀ ਹੌਲੀ ਹੌਲੀ ਤੋੜਦਾ ਪਿਆ ਬਾਈ ਉਹ ਤੋੜ ਲਾ ਭਰਾਵਾ ਅਤੇ ਅਸੀਂ ਕੱਢ ਲਈਏ ਇੱਧਰ ਦੀ ਤੁਹਾਨੂੰ ਇਹ ਡਰ ਆ ਸਾਡਾ ਟਰਾਲਾ ਨਾ ਲੈ ਜੇ ਪਰ ਟਰਾਲਾ ਬਾਈ ਵਧੀਆ ਵਧੀਆ ਪਿੱਛੇ ਪਿਆ ਅਤੇ ਲਓ ਵੀ ਮੁੰਡਿਓ 1 ਮਿੰਟ ਦੀ ਦੂਰੀ 'ਤੇ ਆਪਣੀ ਬੈਨੀ ਜੱਟ ਦੀ ਵਰਕਸ਼ਾਪ ਆ ਅਤੇ ਬਾਬਾ ਰੱਖੇ ਸੁੱਖ ਬਾਈ ਆਪਣੇ ਸਾਰੇ ਟਰੈਕਟਰ ਜਾਂ ਕੀ ਕਹਿੰਦੇ ਹੁੰਦੇ ਆ ਗੱਡੀ ਬਾਹਰ ਲਾਈ ਹੋਵੇ ਬਾਈ ਨੇ ਕਿਉਂਕਿ ਟਰਾਲਾ ਐਡਾ ਵੱਡਾ ਅੰਦਰ ਵੜਨਾ ਨਹੀਂ ਬਾਈ ਸੋ ਤਾਂ ਕਰਕੇ ਆਪਣੇ ਨੂੰ ਬਾਹਰੋਂ ਹੀ ਚੜਾਉਣਾ ਪੈਣਾ ਕੰਮ ਅਤੇ ਲਓ ਵੀ ਮੁੰਡਿਓ ਮੈਂ ਮੋੜਦਾ ਇੱਥੇ ਟਰਾਲੇ ਨੂੰ ਆਪਣੇ ਨੂੰ ਕੱਢ ਲਓ ਝੋਟੇ ਹੋ ਕੱਢ ਲਓ ਅਰੇ ਬਾਈ ਬਾਈ ਕੱਢ ਲਾ ਨਹੀਂ ਰੀਸਾਂ ਤੇਰੀਆਂ ਅਤੇ ਲਓ ਵੀ ਮੁੰਡਿਓ ਵੜ ਗਏ ਆਪਾਂ ਸੜਕ ਵਿੱਚ ਅਤੇ ਲਓ ਵੀ ਮੁੰਡਿਓ ਦੇਖਦੇ ਹਾਂ ਆਪਾਂ ਬੈਨੀ ਦੀ ਦੁਕਾਨ 'ਚ ਤਾਂ ਵੜ ਚੁੱਕੇ ਹਾਂ ਮਤਲਬ ਇਹਨਾਂ ਦੀ ਵਰਕਸ਼ਾਪ ਵੱਲ ਤਾਂ ਵੜ ਚੁੱਕੇ ਹਾਂ ਉਹ ਬੱਲੇ ਯਾਰ ਇੰਨਾ ਇੱਥੇ ਉਹ ਪਿਆ ਯਾਰ ਟਰੈਕਟਰ ਦੇ ਟਾਇਰ ਬਾਈ ਕੀ ਕਰੀ ਜਾਂਦੇ ਆ ਉਹ ਥੋਡੀ ਨੂੰ ਆਹ ਖੜੀਆਂ ਉਹ ਬੱਲੇ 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 ਬਾਈ ਨਹੀਂ ਰੀਸਾਂ ਮੁੰਡਿਓ ਪਰ ਆਪਣਾ ਸਵਰਾਜ ਕਿੱਧਰ ਗਿਆ ਉਹ ਥੋਡੀ ਨੂੰ XUV ਬਾਈ ਉਹ ਕਰਤੀ ਉਹ ਬਲੈਕ ਕਲਰ ਦੀ ਨਹੀਂ ਰੀਸਾਂ ਬਾਈ ਰੁਕ ਜਾਓ ਚੁੱਪ ਰਹੋ ਮੈਨੂੰ ਨਾ ਟਰਾਲਾ ਪਹਿਲਾਂ ਆਪਣਾ ਬੈਕ ਕਰ ਲੈਣ ਦਿਓ ਅਤੇ ਮਾਮੇ ਹੀਰ ਦੇ ਨੇ ਬਾਈ ਸਾਡਾ ਅਟੈਕ ਹੋ ਜੂਗਾ ਐਕ ਬੜਾ ਵੱਡਾ ਟਰਾਲਾ ਬਾਈ ਚੈੱਕ ਕਰੋ ਤੁਸੀਂ ਓਕੇ ਰੁਕ ਲਓ ਬੱਲੇ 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 ਬਾਈ ਉੱਤਰ ਕੇ ਦਿਖਾਉਂਦੇ ਹਾਂ ਤੁਹਾਨੂੰ ਚੈੱਕ ਕਰੋ ਮੁੰਡਿਓ ਫੋੜ ਦੇ ਪਿੱਛੇ ਟਰਾਲਾ ਕਹਿੰਦੇ ਚਿੱਟੇ ਰੰਗ ਦਾ ਮੰਨਦੇ ਹਾਂ ਬਾਈ ਗੱਲਬਾਤ ਐਂਡ ਆ ਨਾ ਪੂਰੀ ਅਤੇ ਆਹ ਗੱਡੀ ਮਾਮੇ ਹੀਰ ਦੇ ਨੇ ਬਾਈ ਮੋਡੀਫਾਈ ਕਰਤੀ ਇੱਧਰ ਚੈੱਕ ਕਰੋ ਅਤੇ ਆਪਣਾ 69 ਵੀ ਇੱਥੇ ਖੜਾ ਪਰ ਆਪਣਾ ਯਾਰ ਦੂਜਾ ਕਿੱਧਰ ਗਿਆ ਸਵਰਾਜ ਬਾਈ ਮੈਨੂੰ ਲੱਗਦਾ ਫਿਰ ਲੈ ਗਿਆ ਹੋਣਾ ਬਾਈ ਉਹ ਓਏ ਹੋਏ ਰੈਮ ਵੀ ਚੇਂਜ ਕਰਤੇ ਬਾਈ ਟਾਇਰ ਵੀ ਚੇਂਜ ਕਰਤੇ ਉਹ ਥੋਡੀ ਨੂੰ
ਸਾਥੋਂ ਜ਼ਿਆਦਾ ਪੈਸੇ ਲੈ ਗਿਆ ਬਾਈ ਇੱਕ ਵਾਰੀ ਚਲਾ ਕੇ ਦੇਖ ਲੈਂਦੇ ਹਾਂ ਮੁੰਡਿਓ ਕਿੱਦਾਂ ਦੀ ਲੱਗੀ ਐਕਸ ਯੂ ਬਾਈ ਸਰਪੰਚ ਦੀ ਜਿਹੜੀ ਕਿ ਪਹਿਲਾਂ ਆਪਣੇ ਚਿੱਟੇ ਰੰਗ ਦੀ ਸੀ ਮਾਮੇ ਹੀਰ ਦੇ ਨੇ ਕਾਲਾ ਰੰਗ ਕਰਤਾ ਬਾਈ ਚੈੱਕ ਕਰੋ ਅਤੇ ਟਾਇਰ ਵੀ ਮਤਲਬ ਚੇਂਜ ਕਰਤੇ ਸੋਹਣੀ ਲੱਗਦੀ ਹੈ ਨਾ ਬਾਈ ਬੱਲੇ ਯਾਰ ਸਰਪੰਚ ਨੇ ਬਾਈ ਮੰਨਣਾ ਨਹੀਂ ਸਰਪੰਚ ਨੇ ਕਹਿਣਾ ਕਹਿੰਦਾ ਤੂੰ ਹੱਥ ਕਰਾਤੀ ਬਾਈ ਸਰਪੰਚ ਮੈਨੂੰ ਲੱਗਦਾ ਮੁੰਡਾ ਪੂਰਾ ਖੁਸ਼ ਹੋ ਜੂਗਾ ਕੀ ਪਤਾ ਕੁਛ ਆਪਣੇ ਨੂੰ ਗਿਫਟ ਗੁਫਟ ਹੀ ਕਰਦੇ ਸਰਪੰਚ ਇਹ ਤਾਂ ਉੱਥੇ ਜਾ ਕੇ ਪਤਾ ਲੱਗੂ ਬਾਈ ਚਲੋ ਬਾਈ ਹੁਣ ਮੈਂ ਜ਼ਿਆਦਾ ਟਾਈਮ ਨਹੀਂ ਇੱਥੇ ਖਰਾਬ ਕਰਦਾ ਅਤੇ ਆਪਣਾ ਝੋਟਾ ਆ ਖੜਾ ਅਤੇ ਆਹ ਟਰੈਕਟਰ ਮਤਲਬ ਟਰਾਲੇ 'ਚ ਆਪਾਂ ਲਾਦ ਲੈਂਦੇ ਹਾਂ ਟਰੈਕਟਰ ਅਤੇ ਆਪਣੀ ਗੱਡੀ ਬਾਈ ਓਕੇ ਮੁੰਡਿਓ ਅਤੇ ਲੈ ਕੇ ਰੱਬ ਦਾ ਨਾਂ ਰੋਕ ਜਾਓ ਮੈਂ ਇੱਥੇ ਕਰਦਾ ਕੁਛ ਬਾਈ ਲਿਫਟ ਲੁਫਟ ਥੱਲੇ ਟਰਾਲੇ ਦੀ ਅਤੇ ਮੈਂ ਲਾਦ ਦਾਂ ਅਤੇ ਫਿਰ ਤੁਹਾਨੂੰ ਮਿਲਦਾ ਅਤੇ ਲਓ ਵੀ ਮੁੰਡਿਓ ਕਰਦੇ ਕਰਾਉਂਦੇ ਆਪਣੇ ਡਰਾਈਵਰ ਜੱਟ ਨੇ ਬਾਈ ਜਿੱਦਾਂ ਤੁਸੀਂ ਦੇਖ ਸਕਦੇ ਆ ਪਰ ਬਾਈ ਸਹੀ ਗੱਲ ਆ ਉਹਦੀ ਜੇ ਆਪਣਾ ਸ਼ੁਕਰ ਉਹ ਟਰੈਕਟਰ ਆਪਣਾ ਹੈ ਨਹੀਂ ਸੀ ਮੈਨੂੰ ਲੱਗਦਾ ਤਿੰਨ ਹੀ ਇਹ 'ਚ ਚੀਜ਼ਾਂ ਮਸਾਂ ਲੱਦੀਆਂ ਜਾਣੀਆਂ ਸੀ ਉਹ ਟਰੈਕਟਰ ਹੈ ਵੀ ਵੈਸੇ ਵੱਡਾ ਜਿੱਦਾਂ ਤੁਸੀਂ ਦੇਖ ਸਕਦੇ ਹੁਣ ਆਪਾਂ ਟਰਾਲੀ ਮਤਲਬ ਟਰਾਲੇ ਦੇ ਵਿੱਚ ਆਪਣਾ 69 ਅਤੇ ਐਕਸ ਯੂ ਵੀ ਜਿਹੜੀ ਗੱਡੀ ਆ ਹੈ ਨਾ ਬਾਈ ਉਹ ਪੂਰੀ ਲੱਦ ਲਈ ਆ ਵਧੀਆ ਵਧੀਆ ਮਤਲਬ ਖੁੱਲ੍ਹੀ ਡੁੱਲੀ ਹੈ ਨਾ ਪਰ ਜੇ ਦੂਜਾ ਆਪਣਾ ਟਰੈਕਟਰ 'ਤੇ ਖੜਾ ਹੁੰਦਾ ਫਿਰ ਉਹ ਲੱਦਣਾ ਬਾਈ ਮੁਸ਼ਕਿਲ ਹੋ ਜਾਣਾ ਸੀ ਸੋ ਫੋਰ ਦੇ ਪਿੱਛੇ ਬਾਈ ਚੈੱਕ ਕਰੋ ਤੁਸੀਂ ਮੁੰਡਿਆ ਪਾਇਆ ਟਰਾਲਾ ਅਤੇ ਟਰਾਲੇ ਦੇ ਉੱਤੇ 69 ਅਤੇ ਐਕਸ ਯੂ ਵੀ ਸਕਾਰਪੀਓ ਹੈ ਨਾ ਨਹੀਂ ਪਤਾ ਨਹੀਂ ਕਿਹੜੀ ਐਕਸ ਯੂ ਵੀ ਹੋਰ ਆ ਸੱਚ ਅਤੇ ਲਓ ਵੀ ਮੁੰਡਿਓ ਲੈ ਕੇ ਰੱਬ ਦਾ ਨਾਂ ਵਾਹਿਗੁਰੂ ਸੁੱਖ ਰੱਖੀ ਸਾਡਾ ਬਾਈ ਹੁਣ ਗੇੜਾ ਸਫਲ ਹੋ ਜੇ ਕਿਉਂਕਿ ਸਰਪੰਚ ਨੂੰ ਬਾਈ ਗੁੱਸਾ ਚੜਿਆ ਪਿਆ ਕਹਿੰਦਾ ਪਤਾ ਨਹੀਂ ਕਿੱਧਰ ਰਹਿ ਗਿਆ ਉਹਨੇ ਵੀ ਕੋਈ ਕੰਮ ਕੁੰਮ 'ਤੇ ਜਾਣਾ ਸੀ ਸੋ ਮੈਂ ਟਰੈਕਟਰ ਬੈਕ ਕਰਦਾ ਹੁਣ ਜਲਦੀ ਜਲਦੀ ਬਸ ਹਨੇਰੀ ਬਣਾ ਦੇਣੀ ਆਪਾਂ ਆਪਣੇ ਫੋਰ ਟਰੈਕਟਰ ਦੀ ਅਤੇ ਲੈ ਕੇ ਰੱਬ ਦਾ ਨਾਂ ਬਾਈ ਉਹ ਅਰੇ ਬਾਈ ਬਾਈ ਅੱਡਾ ਚੱਕਿਆ ਜਾਂਦਾ ਇਹਦਾ ਫੋੜ ਇੱਦਾਂ ਨਹੀਂ ਕਰਨਾ ਬਾਈ ਰੁਕ ਜਾ ਬਾਈ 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 ਇੱਥੇ ਨਹੀਂ ਹੌਲੀ ਹੌਲੀ ਲੋ ਗੇਅਰ 'ਚ ਪਾਉਣਾ ਪੈਣਾ ਚੱਲ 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 ਇੱਕੋ ਦਮ ਕਲੱਚ ਛੱਡਦੇ ਆ ਮੁੰਡੋ ਅਰੇ ਬਾਈ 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 ਹੁੱਕ ਲੈ ਗਈ ਓਏ ਰੁਕ ਜਾਓ ਰੁਕ ਜਾਓ ਅੱਡਾ ਚੁਕਾ ਲਿਆ ਅਸੀਂ ਓਏ ਬੱਲੇ ਯਾਰ ਉਹ ਟਰੈਕਟਰ ਆ ਲੱਸੀ ਨਹੀਂ ਕਰਾਉਣੀ ਮੇਰਾ ਭਰਾ ਮੁਸਟੈਂਗ ਦਾ ਇੰਜਣ ਆ ਤੇਰੇ ਵਿੱਚ ਟੈਨਸ਼ਨ ਨਹੀਂ ਲੈਣੀ ਅਤੇ ਆਹ ਦੇਖੋ ਬਾਈ ਆਹ ਮੱਦੀ ਮਕੈਨਿਕ ਨੂੰ ਮੈਂ ਕਿੰਨੇ ਵਾਰੀ ਕਿਹਾ ਟਾਇਰ ਟੂਰ ਤਾਂ ਬੰਦਾ ਇੱਥੋਂ ਚੱਕ ਲਵੇ ਯਾਰ ਲਓ ਵੀ ਟਰਾਲਾ ਫਿਰ ਪੈ ਗਿਆ ਅਤੇ ਚੱਲ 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 ਹੌਲੀ ਹੌਲੀ ਬਸ ਕੇਰਾ ਇੱਥੋਂ ਨਾ ਸਾਡਾ ਬਾਈ ਮੇਨ ਸੜਕ 'ਤੇ ਆ ਜਾਈਏ ਕਿਉਂਕਿ ਇੱਥੇ ਕੰਮ ਔਖਾ ਗਾ ਟਰੈਕਟਰ ਜ਼ੋਰ ਬਹੁਤ ਮਾਰਦਾ ਪਿਆ ਲਓ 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 ਵੈਰੀ ਗੁੱਡ ਰੁਕ ਜਾਣੀ ਭਾਰਾ ਹੋ ਗਿਆ ਬਾਈ ਟਰੈਕਟਰ ਹੁਣ ਚੈੱਕ ਕਰੋ ਆਹ ਦੇਖੋ ਆਹ ਦੇਖੋ ਆਹ ਦੇਖ ਅਰੇ ਅਰੇ ਬਾਈ ਚੱਲ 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 ਹੁਣ ਇੱਥੋਂ ਮੋੜਨਾ ਔਖਾ ਹੋ ਜਾਣਾ ਅੱਡਾ ਚੁਕਾਉਂਦਾ ਅੱਡਾ ਚੁਕਾਉਂਦਾ ਬਾਈ ਝੋਟਾ ਸਾਡਾ ਮੁੰਡਾ ਕਿੱਦਾਂ ਲੱਗਿਆ ਆਪਣਾ ਉੱਪਰ ਆਪਣਾ ਮੇਨ ਹਾਈਵੇ 'ਤੇ ਪਾਉਣਾ ਹੈਗਾ ਅਤੇ ਇੱਕ ਵਾਰੀ ਲਾਈਕ ਜ਼ਰੂਰ ਕਰ ਦਿਓ ਬਾਈ ਆਪਣੇ ਫੋਰ ਟਰੈਕਟਰ ਲਈ ਅਤੇ ਆਪਣੇ ਪਿੱਛੇ ਜਿਹੜੇ ਝੋਟੇ ਅਤੇ ਝੋਟੀ ਜਿਹੜੀ ਆਪਣੀ ਕਾਲੀ ਰੱਖੀ ਹੈ ਨਾ ਪਿੱਛੇ ਸੈੱਟ ਆ ਨਾ ਪੂਰਾ ਮਾਹੌਲ ਬਾਈ ਅਤੇ ਹੁਣ ਮੈਂ ਇੱਥੋਂ ਬਸ ਹਾਈਵੇ 'ਤੇ ਪਾ ਲੈਣਾ ਆਪਾਂ ਸਿੱਧਾ ਜਿੱਥੇ ਕਿ ਆਪਾਂ ਜਾਣਾ 100 ਦੀ ਸਪੀਡ 'ਤੇ ਆਪਣੇ ਟਰੈਕਟਰ ਨਾਲ ਅਤੇ ਮਿੰਟਾਂ 'ਚ ਆਪਾਂ ਬਾਈ ਉੱਥੇ ਲਾ ਦੇਣੀ ਆ ਸਰਪੰਚ ਆਪਣੇ ਫਾਰਮ ਹਾਊਸ 'ਚ ਵੇਟ ਕਰੀ ਜਾਂਦਾ ਬਾਈ ਅਤੇ ਵੈਸੇ ਲਾਲ ਬੱਤੀ ਆ ਪਰ ਮੁੰਡੇ ਸੱਚੀ ਗੱਲ ਹੈ ਘੈਂਟ ਲੱਗਦਾ ਨਾ ਪੂਰਾ ਮਾਹੌਲ ਕਿ ਨਹੀਂ ਬਦਲੇ ਜੋ ਦੇਖ ਕੇ ਮਾਹੌਲ ਆਏ ਹਾਏ ਹਾਏ ਸਪੀਕਰ ਕਿੱਕਰ ਦੀ ਬੇਸ ਲਾਲ ਬੱਤੀ ਆ ਮੈਂ ਕਿਹਾ ਰੋਕ ਹੀ ਲਈਏ ਪਰ ਕੱਢ ਹੀ ਲੈਂਦੇ ਹਾਂ ਬਾਈ ਜੱਟਾਂ ਨੂੰ ਕੌਣ ਰੋਕੂ ਬਾਈ ਸੋ ਕਿੱਧਰ ਦੀ ਪਾਈਏ ਉੱਧਰ ਦੀ ਪਾਉਣਾ ਬਾਈ ਰੋਕ ਆਹ ਮੰਨਦੇ ਉੱਪਰ ਹਾਈਵੇ ਜਾਈ ਜਾਂਦਾ ਬਾਈ ਮਤਲਬ ਹਾਈਵੇ ਆ ਉੱਪਰ ਆਪਾਂ ਇੱਧਰ ਦੀ ਪਾ ਲੈਣਾ ਪੂਰਾ ਅਤੇ ਸਿੱਧਾ ਆਪਣਿਆਂ ਨੂੰ ਉੱਥੇ ਜਾ ਕੇ ਇਹ ਅਟੈਚ ਕਰੂਗਾ ਰੋਡ ਵੱਡਾ ਅਤੇ ਹੁਣ ਦੇਖਿਓ ਬਾਈ ਹੁਣ ਦੇਖਿਓ ਆਪਣਾ ਫੋੜ ਮਾਰਦਾ ਫਰਾਟੇ ਬਾਈ ਹੁਣ ਪਹੁੰਚ ਚੁੱਕੇ ਆਪਾਂ ਮੇਨ ਸੜਕ 'ਤੇ ਇਹ ਰੋਡ ਨੇ ਸਿੱਧਾ ਬਾਈ ਆਪਣਿਆਂ ਨੂੰ ਆਪਣੇ ਪਿੰਡ ਲੈ ਜਾਣਾ ਅਤੇ ਬਾਕੀ ਮੁੰਡੇ ਤੁਸੀਂ ਦੱਸੋ ਕਿੱਦਾਂ ਲੱਗਦਾ ਪਿਆ ਮਾਹੌਲ ਸੈੱਟ ਨਾ ਪੂਰਾ ਇੱਧਰ ਦੇਖੋ ਹੁਣ ਤੁਹਾਨੂੰ ਦਿਖਾ ਦਈਏ ਹੌਲੀ ਦੇਖਦਾ ਮਤਲਬ ਛੋਟਾ ਜਿਹਾ ਦੇਖਦਾ ਪਿਆ ਟਰੈਕਟਰ ਪਰ ਤੁਸੀਂ ਫੀਲਿੰਗ ਸਮਝੋ ਬਾਈ ਕਿਉਂਕਿ ਟਰਾਲਾ ਹੀ ਐਡਾ ਵੱਡਾ ਮੁੰਡੇ ਕਿਸੇ ਕੋਲ ਹੈ ਹੀ ਨਹੀਂ ਇੱਥੇ ਚੈੱਕ ਕਰੋ ਤੁਸੀਂ ਸੜਕ 'ਤੇ ਬੁੱਕਦਾ ਪਿਆ ਆਪਣਾ ਝੋਟਾ ਸਿਰਾ ਗੱਲਬਾਤ ਹੋਈ ਪਈ ਆ ਫੋੜ ਦਾ ਤੇਲ ਨਾ ਮੁੱਕ ਜੇ ਮੁੰਡਿਓ ਅਤੇ ਹੁਣ ਬਾਈ ਮੈਂ ਜਾਣਾ ਪਿਆ ਆਪਣੇ ਸਰਪੰਚ ਦੇ ਪਰ ਜੇ ਸਰਪੰਚ ਨੂੰ ਬਾਈ ਗੱਡੀ ਉਹਨੇ ਪਹਿਲਾਂ ਤਾਂ ਉਹਨੇ ਪਛਾਣਨੀ ਨਹੀਂ ਗੱਡੀ ਮੈਨੂੰ ਲੱਗਦਾ ਕਿਉਂਕਿ ਚਿੱਟੇ ਤੋਂ ਆਪਾਂ ਕਾਲਾ ਰੰਗ ਕਰਤਾ ਨਾ ਗੱਡੀ ਨੂੰ ਸੋ ਪਰ ਦੇਖਦੇ ਹਾਂ ਜੇ ਉਹਨੂੰ ਪਸੰਦ ਆ ਗਈ ਤਾਂ ਆਪਣੇ ਨੂੰ ਕੋਈ ਗੱਡੀ ਗੁੱਡੀ ਜਾਂ ਕੁਛ ਪੈਸੇ ਪੂਸੇ ਹੈ ਨਾ ਪੈਸੇ ਤਾਂ ਭਾਂਦੇ ਆ ਕਿਉਂਕਿ ਇੰਨਾ ਆਪਾਂ ਉਹਦੀ ਬਾਈ ਗੱਡੀ ਸੰਭਾਲ ਕੇ ਰੱਖੀ ਆ ਅਤੇ ਇੰਨਾ ਉਹਦੇ ਆਪਾਂ ਕੰਮ ਕਰਦੇ ਹਾਂ ਮੰਗਦੇ ਹਾਂ ਅੱਜ ਯਾਰ ਕੁਛ ਲੈਂਦੇ ਹਾਂ ਆਪਾਂ ਬਾਈ ਸਰਪੰਚ ਨੂੰ ਕਹਿੰਦੇ ਹਾਂ ਤੇਰੇ ਇੰਨੇ ਕੰਮ ਕਰੀਦੇ ਆ ਚੋਪਰਾ ਤੂੰ ਸਾਨੂੰ ਥੋੜ੍ਹਾ ਜਿਹਾ ਕੋਈ ਮਤਲਬ ਗਿਫਟ ਗੁਫਟ ਹੀ ਦੇ ਦਿੰਦਾ ਬੰਦਾ ਕਿ ਨਹੀਂ ਬਾਈ ਤੂੰ ਇਹ ਤਾਂ ਉੱਥੇ ਜਾ ਕੇ ਪਤਾ ਲੱਗਣਾ ਵੀਰੇ
ਪਰ ਦੇਖਦੇ ਆਂ ਬਾਈ ਸਰਪੰਚ ਵੈਸੇ ਗਿਆ ਸੀ ਬਾਈ ਆਪਣੇ ਅਮਰੀਕਾ ਲ ਗਿਆ ਸੀ ਇਹ ਆਪਾਂ ਕੈਨੇਡਾ ਜਣਾ ਤੇ ਉੱਥੋਂ ਆਪਣਾ ਕੋਈ ਬਿਜ਼ਨਸ ਬੁਜ਼ਨਸ ਕਰਕੇ ਆਇਆ ਚੰਗਾ ਤੇ ਲੱਗਦਾ ਤਾਂ ਖੁਸ਼ ਸੀਗਾ ਫੋਨ ਤੇ ਬਾਕੀ ਉੱਥੇ ਜਾ ਕੇ ਪਤਾ ਲੱਗਣਾ ਬਾਈ ਪਰ ਉਹਨੂੰ ਇਹ ਗੱਡੀ ਚਾਹੀਦੀ ਸੀ ਕਹਿੰਦਾ ਮੈਂ ਇੰਡੀਅਨ ਗੱਡੀ ਚਲਾਉਣੀ ਆ ਅੱਗ ਲੱਗੀ ਪਈ ਸੀ ਉਹਨੂੰ ਬਾਈ ਸੋ ਤਾਂ ਕਰਕੇ ਅੱਗ ਲੱਗੀ ਪਈ ਸੀ ਉਹਨੂੰ ਬਾਕੀ ਹੋਰ ਤਾਂ ਗੱਲਾਂ ਸਹੀ ਸੀ ਓਏ ਹੋਏ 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 ਹੌਲੀ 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 ਪਰ ਬਾਈ ਇੱਥੇ ਨਾ ਮੈਂ ਰੁਕਾਂ ਦੋ ਮਿੰਟ ਯਾਰ ਮੇਰਾ ਦਿਲ ਕਰਦਾ ਨਾ ਇੱਕ ਵਾਰੀ ਤੁਹਾਨੂੰ ਕੋਲੋਂ ਜੇ ਦਿਖਾ ਦਈਏ ਕੋਲੋਂ ਜੇ ਦਰਸ਼ਨ ਕਰਾ ਦਈਏ ਬਾਈ ਕਿਉਂਕਿ ਇਹ ਚੀਜ਼ਾਂ ਵਾਰ ਵਾਰ ਨਹੀਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਉਤਰੋ ਡਰਾਈਵਰ ਚੈੱਕ ਕਰੋ ਬਾਈ ਹੁਣ ਜੇ ਤੁਹਾਨੂੰ ਦਿਖਦਾ ਪਿਆ ਮੇਨ ਜੀ ਟੀ ਰੋਡ 'ਤੇ ਉਹ ਟਰਾਲੇ ਵਾਲਿਆਂ ਵਿੱਚ ਨਾ ਮਾਰੀ ਫੋਰਡ ਟਰੈਕਟਰ ਬਾਈ ਆਪਣਾ ਅਤੇ ਫੋਰਡ ਟਰੈਕਟਰ ਦੇ ਉੱਤੇ ਆਪਣਾ ਝੋਟਾ ਅਤੇ ਪਿੱਛੇ ਖੜੀ ਆ ਕਾਲੀ ਝੋਟੀ ਬਾਈ ਟੀ ਐੱਸ ਬੀ ਵਾਲਿਆਂ ਦਾ ਟਰਾਲਾ ਬਾਈ ਕਹਿੰਦੇ ਆਤੀ ਕਰਾਈ ਪਈ ਆ ਬਾਈ ਸਿਰਾ ਗੱਲਬਾਤ ਹੈ ਨਾ ਘੈਂਟ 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 ਬਾਬੇ ਮਰਸੜੀ ਵਾਲਿਆਂ ਦੇ ਲੋਕ ਆ ਬਾਈ ਮਤਲਬ ਮਰਸੜੀ ਵਾਲਿਆਂ ਦੇ ਟਾਇਰ ਆ ਫੋਰਡ ਟਰੈਕਟਰ 'ਚ ਇਹ ਮੈਂ ਅੱਜ ਨੋਟਿਸ ਕੀਤੇ ਬੱਲੇ ਡਰਾਈਵਰ ਆ ਤੇਰਾ ਟਰੈਕਟਰ ਤੈਨੂੰ ਪਤਾ ਹੀ ਨਹੀਂ ਯਾਰ ਬੱਲੇ ਬਾਈ ਲਓ ਵੀ ਮੁੰਡੇ ਨਿਕਲੀਏ ਯਾਰ ਥੋੜ੍ਹੀ ਜਿਹੀ ਦੂਰੀ 'ਤੇ ਹੋਰ ਆ ਟਰੱਕ ਵਾਲਿਆ ਚੱਲ ਚੱਲ ਉੱਥੋਂ ਅਤੇ ਲਓ ਵੀ ਮੁੰਡੇ ਤੁਹਾਨੂੰ ਹੁਣ ਸਿੱਧਾ ਨਾ ਆਪਾਂ ਉੱਥੇ ਜਾ ਕੇ ਮਿਲਦੇ ਹਾਂ ਜਿੱਥੇ ਆਪਣਾ ਸਰਪੰਚ ਆਪਣੀ ਵੇਟ ਕਰਦਾ ਪਿਆ ਅਤੇ ਮੈਂ ਬਣਾਉਂਦਾ ਬਈ ਰੇਲ ਆਪਣੇ ਫੋਰ ਟਰੈਕਟਰ ਦੀ ਨੈਨੋ ਵਾਲਿਆਂ ਪਾਸੇ ਕਰ ਲਾ ਪਾਸੇ ਕਰ ਲਾ ਓਏ ਭਰਾਵਾ ਪੁਲਿਸ ਕਿਹਦੇ ਪਿੱਛੇ ਪਈ ਸੀ ਉਹ ਅਰੇ ਬਾਈ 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 ਓਏ ਫੋਰ ਟਰੈਕਟਰ ਨੇ ਚੱਕਤੀ ਉਹ ਨੈਣੋ ਸੋਰੀ ਗਾਈਸ ਪਰ ਸਾਨੂੰ ਬਈ ਕਾਹਲੀ ਆ ਕਿਉਂਕਿ ਅਸੀਂ ਜਾਣਾ ਉੱਥੇ ਅਤੇ ਲਓ ਵੀ ਮੁੰਡੇ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ ਤੁਹਾਡਾ ਵੀ ਮੈਂ ਸਿੱਧਾ ਉੱਥੇ ਜਾ ਕੇ ਮਿਲਦਾ ਹੁਣ ਤੁਹਾਨੂੰ ਬਈ ਮੈਂ ਗਲਤ ਬਈ ਗਲਤ ਰਾਸਤੇ ਵਿੱਚ ਪਾ ਲਿਆ ਮੈਂ ਜਲਦੀ ਦੇ ਚੱਕਰ 'ਚ ਮਤਲਬ ਕਾਹਲੀ ਦੇ ਚੱਕਰ 'ਚ ਮੈਂ ਕਿਹਾ ਸ਼ੋਰਟਕੱਟ ਪਾ ਲੈਂਦੇ ਹਾਂ ਬਾਈ ਪੁੱਠੇ ਪਾਸੇ ਪਾ ਲਿਆ ਆਪਾਂ ਆਪਣਾ ਟਰੈਕਟਰ ਚੈੱਕ ਕਰੋ ਤੁਸੀਂ ਇੱਧਰ ਦੀ ਗੱਡੀਆਂ ਹਾਈਵੇ 'ਤੇ ਚੜ੍ਹਦੀਆਂ ਆਪਾਂ ਇੱਧਰ ਦੀ ਉਤਰਨਾ ਗਾ ਥੱਲੇ ਚੈੱਕ ਕਰੋ ਤੁਸੀਂ ਮੈਂ ਕਿਹਾ ਬਾਈ ਕੁਛ ਨਹੀਂ ਹੁੰਦਾ ਹੁਣ ਦੇਖੀ ਜਾਊਗੀ ਕਿਉਂਕਿ ਸਰਪੰਚ ਮੈਨੂੰ ਵਾਰ ਵਾਰ ਫੋਨ ਲਾਈ ਜਾਂਦਾ ਅਤੇ ਇਹ ਤਾਂ ਚਲੋ ਆਪਾਂ ਇੱਥੇ ਜੁਰਮਾਨੇ ਜੁਰਮੂਨੇ ਲੈ ਲਾਂਗੇ ਪੁਲਿਸ ਤੋਂ ਗਲਤ ਪਾਸੇ ਗੱਡੀ ਪਾਉਣ ਦੇ ਚੱਕਰ 'ਚ ਗੱਡੀ ਕੀ ਟਰੈਕਟਰ ਟਰਾਲੀ ਬਾਈ ਟਰਾਲਾ ਸੱਚ ਅਤੇ ਆਪਾਂ ਇੱਥੋਂ ਸ਼ੋਰਟਕੱਟ ਪਾਉਣਾ ਬਾਈ ਚੈੱਕ ਕਰੋ ਤੁਸੀਂ ਚੱਲ ਚੱਲ ਉਹ ਤੁਹਾਡੀ ਓਏ ਟਰਾਲਾ ਓਏ ਓਏ ਤੇਰੀ ਓਏ ਪਰ ਮੁੰਡੇ ਫੋਰਡ ਆ ਨਾ ਜਿਹੜਾ ਕਹਿੰਦੇ ਫੋਰਡ ਦਾ ਫਰਾਟਾ ਅਤੇ ਚੀਨੀਆਂ ਦਾ ਕਰਾਟਾ ਬਾਈ ਬਚੋ ਜਿੰਨਾ ਬਾਅਦ ਹੁੰਦਾ ਬਚੋ ਇਹਨਾਂ ਚੀਜ਼ਾਂ ਤੋਂ ਚੀਨੀਆਂ ਦਾ ਕਰਾਟਾ ਅਤੇ ਫੋਰਡ ਦਾ ਫਰਾਟਾ ਬਾਈ ਇਹ ਹੁਣ ਗੱਲ ਤੁਹਾਡੇ ਬਾਈ ਨੇ ਕਹਿਤੀ ਅਤੇ ਲੈਜੈਂਡ ਬਾਈ ਮੈਂ ਕਿਹਾ ਕੀ ਕਹਿੰਦੇ ਹੁੰਦੇ ਆ ਹੈਸ਼ਟੈਗ ਫੋਰਡ ਦਾ ਫਰਾਟਾ ਅਤੇ ਚੀਨੀਆਂ ਦਾ ਕਰਾਟਾ ਜਿੰਨਾ ਬਚੋਗੇ ਬਾਈ ਬਚਦੇ ਇਹਨਾਂ ਤੋਂ ਅਤੇ ਲਓ ਬਈ ਖੇਤਾਂ ਵਾਲੀਆਂ ਸੜਕਾਂ ਵਿੱਚ ਆ ਚੁੱਕੇ ਹਾਂ ਆਪਾਂ ਅਤੇ ਬਾਕੀ ਹੁਣ ਆਪਣੇ ਫੋਰ ਟਰੈਕਟਰ ਦਾ ਤੇਲ ਵੀ ਮੁੱਕਣ ਵਾਲਾ ਪਰ ਇਦੋਂ ਪਹਿਲਾਂ ਕਿ ਤੇਲ ਮੁੱਕੇ ਆਪਾਂ ਗੱਡੀ ਜਲਦੀ ਜਲਦੀ ਡਿਲੀਵਰ ਕਰੀਏ ਬਾਈ ਕਿਉਂਕਿ ਉਹਨੇ ਤੰਗ ਕੀਤਾ ਪਿਆ ਮਾਮੇ ਹੀਰ ਦੇ ਨੇ ਸਾਨੂੰ ਬਾਈ ਓਏ ਹੋਏ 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 ਫੋਰਡ ਰੁਕਦਾ ਨਹੀਂ ਓਏ ਅਤੇ ਲਓ ਵੀ ਮੁੜਿਓ ਦੋ ਮਿੰਟਾਂ ਦੀ ਦੂਰੀ 'ਤੇ ਆਪਣੇ ਕੀ ਕਹਿੰਦੇ ਹੁੰਦੇ ਆ ਸਰਪੰਚ ਦਾ ਫਾਰਮ ਹਾਊਸ ਕਿਉਂਕਿ ਸਰਪੰਚ ਦੀ ਹਵੇਲੀ ਉੱਧਰ ਖੇਤਾਂ ਵਾਲਾ ਅਤੇ ਬਾਈ ਇਹ ਸਰਪੰਚ ਦਾ ਫਾਰਮ ਹਾਊਸ ਬਾਈ ਬਹੁਤ ਘਰ ਘੁਰ ਲਈ ਜਾਂਦਾ ਬਾਈ ਹੁਣ ਪਤਾ ਹੀ ਨਹੀਂ ਲੱਗਦਾ ਅਤੇ ਲਓ ਵੀ ਮੁੜਿਓ ਆਪਾਂ ਹੁਣ ਸੁੱਖ ਨਾਲ ਪਹੁੰਚ ਚੁੱਕੇ ਹਾਂ ਇੱਧਰੋਂ ਰਾਈਟ ਜਾਣਾ ਥੋੜ੍ਹਾ ਜਿਹਾ ਆਪਾਂ ਅਤੇ ਫੋਰਡ ਉਹ ਟਰੈਕਟਰ ਬਾਈ ਜਦੋਂ ਤੁਰਦਾ ਨਾ ਉਦੋਂ ਇੱਦਾਂ ਕਰਦਾ ਹੈ ਪਰ ਜੇ ਕੇਰਾ ਤੁਰ ਜਾਵੇ ਫਿਰ ਨਹੀਂ ਕਰਦਾ ਨਹੀਂ ਰੀਸਾਂ ਇਹਦੀਆਂ ਲਓ ਵੀ ਮੁੰਡੇ ਫਾਈਨਲੀ ਆ ਤੁਸੀਂ ਦੇਖ ਸਕਦੇ ਨਾ ਉਹ ਦੇਖੋ ਬਾਈ ਪਰ ਸਰਪੰਚ ਦੇਖ ਕੇ ਹੈਰਾਨ ਰਹਿ ਜੂਗਾ ਬਾਈ ਕੀ ਐਡਾ ਟਰਾਲਾ ਤੂੰ ਕਿੱਧਰੋਂ ਲਿਆਂਦਾ ਸਰਪੰਚ ਨੇ ਵੀ ਕਹਿਣਾ ਮੈਨੂੰ ਵੀ ਚਾਹੀਦਾ ਬੰਦੇ ਸਰਪੰਚ ਦੇ ਟਰੱਕ ਵੀ ਚੱਲਣ ਲੱਗ ਗਏ ਆ ਰਿਹਾ ਬਾਈ ਇੱਥੇ ਛੋਟੀ ਜਿਹੀ ਫੈਕਟਰੀ ਵੀ ਆਪਣੇ ਸਰਪੰਚ ਦੀ ਅਤੇ ਇੱਥੇ ਆ ਫਾਰਮ ਆਪਣੇ ਸਰਪੰਚ ਹਾਊਸ ਦਾ ਮਤਲਬ ਸਰਪੰਚ ਦਾ ਫਾਰਮ ਹਾਊਸ ਆ ਬਾਈ ਅਤੇ ਉਹ ਗੱਡੀਆਂ ਲੱਗੀਆਂ ਖੜੀਆਂ ਹੈਗੀਆਂ ਬਾਈ ਉਹਨਾਂ ਨੇ ਕਹਿਣਾ ਸੀ ਕੀ ਕਰੀ ਜਾਂਦਾ ਤੂੰ ਟਰੱਕ ਮਤਲਬ ਨਾਟ ਗੈਰਾ ਕਿਉਂ ਲੈ ਕੇ ਆਇਆ ਬਾਈ ਸਰਪੰਚ ਪੁੱਛੂਗਾ ਤੁਹਾਡੀ ਨੂੰ ਓਏ ਕਰਤਾ ਨੁਕਸਾਨ ਅਰੇ ਬਾਈ ਬਾਈ ਟਰੈਕਟਰ ਚਲਾਉਣਾ ਕਿਹੜਾ ਸੌਖਾ ਮੁੰਡਿਓ ਅਤੇ ਲਓ ਵੀ ਮੁੰਡਿਓ ਓਏ ਹੋਏ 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 ਸਰਪੰਚ ਕਿਹੜੀਆਂ ਗੱਡੀਆਂ ਲਈ ਖੜਾ ਇੱਥੇ ਬਾਈ ਰੁਕ ਜਾਓ ਟਰਾਲਾ ਬੈਕ ਕਰਨਾ ਸਿੱਧਾ ਆਪਾਂ ਇੱਦਾਂ ਨਹੀਂ ਲੈ ਕੇ ਜਾਣਾ ਉਹਨੂੰ ਪਤਾ ਲੱਗਿਆ ਕਿ ਆ ਗਿਆ ਡਰਾਈਵਰ ਜੱਟ ਬਾਈ ਰੁਕੋ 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 ਬਾਈ ਟਰਾਲਾ ਬੈਕ ਕਰਨਾ ਸੌਖੀ ਗੱਲ ਨਹੀਂ ਹੁੰਦੀ ਸੌਖਾ ਨਹੀਂ ਹੁੰਦਾ ਬਾਈ ਉਹ ਵੀ 32 ਫੁੱਟਾ ਟਰਾਲਾ ਬੈਕ ਕਰਨਾ ਚੱਲ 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 ਵੈਰੀ ਗੁੱਡ ਵੈਰੀ ਗੁੱਡ ਥੋੜ੍ਹਾ ਜ਼ਿਆਦਾ ਮੁੜ ਗਿਆ ਤਾਂ ਲਹਿ ਜਾਂਦਾ ਹੁੰਦਾ ਬਾਈ
क्योंकि ट्राला भारा ना ट्रैक्टर अपना छोटा सो ता करके बई पर आप पूरा वधिया तरीके नाल वो करना बल्ले बल्ले भाई पीछे गड्डियां किन्नियां सोहणियां खड़ियां है माशाल्लाह बस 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 लग रहा जावे भाई उतरो लो भी मुड़े फाइनली आप अपने सरपंच दे फार्म हाउस में तो पहुंच चुके हैं तो इधर चैक करो भाई सारे जने लाइक जरूर करो भाई तो हूँ आप देखते हैं ओए होए होए अरे भाई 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 सरपंच ओ सरपंच आ केड़ियां गड्डियां चक्की फिरदा भाई ओए सरपंच मैनू लगता पक्का ना कुछ करके आया भाई आ BMW X7 ते आ मर्सिडीज़ ओए ते ओ मामा हीर दा पत्थर पट्टी जांदा इत्थे ते आ नच्ची का तो जांदी गड्डी ओ थोड़ी नू सरपंच दे नाल भाई अपना ओ भी खड़ा है लेस्टर ये क्या चक्कर है आ खड़ा सरपंच ओए लो भी मुड़े चीनी सरपंच अपनियां इत्थे लग्या पिया ते आ लेस्टर इत्थे की करदा पिया भाई साले ने सानू बुलाया भी नहीं भाई लेस्टर ने आपां नू बुलाया भी नहीं मुड़े सरपंच नू गड्डी दिखाउणे आ इहनू मैं करदा गल सरपंच नाले नू कहिंदा आ जा जी गड्डी देख ला भाई सरपंच आ जा भाई अपनी गड्डी देख ला इत्थे खड़ा की करी जांदा कुड़ियां विच आ जा तेरे भाई इहदी गड्डी आपां इत्थे तार दिंदे आ पर मुंडियो लेस्टर इत्थे की करदा पिया भाई कोई प्लैनिंग चलदी पई आ मैनू लगदा लेस्टर नाल करनी पैणी गल भाई पर भाई आ गड्डी किन्नी सोहणी ओए BMW लो भी मुंडियो पर मैनू ना थोड़ा जिहा टाइम दो मैं आ सरपंच दी गड्डी ला दां ते फिर मैं ना सरपंच नू दिखा दईए आली गड्डी पर हजे सरपंच ने पछाणिया नहीं कि इह गड्डी उहदी आ सो बहि जा ड्राइवरा विच ओए बैजा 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 नहीं रीसा तेरिया ते आ गड्डी तार दी भाई आपा रुक जो रुक जो कितना तार के उडन वा गेयर पाउणा पैणा 2 मिनट दा टाइम दो भाई रुक जो ते लो भी मुंडो ड्राइवर जट ने सरपंच दी गड्डी थल्ले तारती ते सरपंच भी अपने कोल आ गया भाई सरपंच कहिंदा इह की करता तू मेरी गड्डी तां चिट्टी सी भाई सरपंच कहिंदा बहुत वधिया जे थोड़ा जे तू इहनू मोडीफाई करता पर इहनू आपां दस्सिया नहीं कि इह गड्डी दा मतलब सत्यानाश हो गया सी भाई इंजन च पानी पै गया सी पर सरपंच खुश हो गया मुंडो सरपंच कहिंदा मेरे कोल इक ग्रे कलर दी गड्डी है इक चिट्टी ते हुण आ इक काली आ गई भाई पर भाई आ सरपंच दी गड्डी भाई आ चेक करो मैं सरपंच नाल ना करदा गल सरपंच ओए लो भी मुड़ो भाई सरपंच नाल गल हो चुकी है सरपंच कहिंदा तेरियां ही गड्डियां जदों तेरा दिल करदा तू लै जी जदों तेरा दिल करदा जदों तू वेला होया कोई ना गेड़ी गुड़ी ते लै जी ते कहिंदा थैंक यू मेरी आ गड्डी लियाउण लई भाई ते भाई हुण आपां जिहड़ा ट्रैक्टर ते ट्राला बाई दे उत्थे तां छड्ड के आउणा ही आ पर मुड़ो तुसीं दस्सिओ कमेंट करके कि ਕਿਹੜੀ ਗੱਡੀ ਚਲਾਈਏ ਭਾਈ ਇਹਨਾਂ ਦੋਵਾਂ 'ਚੋਂ ਮੇਰਾ ਚਲੋ ਉਹਨੂੰ ਤਾਂ ਦੋਵੇਂ ਗੱਡੀਆਂ ਦਿਲ ਕਰਦਾ ਮਰਸਿਡੀ ਚੈੱਕ ਕਰਿਓ ਭਾਈ ਅਤੇ ਆਹ ਦੇਖਿਓ ਸਰਪੰਚ ਦੇ ਕਾਰਨਾਮੇ ਬਾਈ VIP ਨੰਬਰ ਪਲੇਟਾਂ 'ਤੇ ਆ ਮਾਮਾ ਹੀਰ ਦਾ ਪੱਥਰ ਪੱਟੀ ਜਾਂਦਾ ਇੱਥੇ ਬਾਈ ਚੈੱਕ ਕਰਿਓ ਇਹਨੂੰ ਮੈਨੂੰ ਲੱਗਦਾ ਸਰਪੰਚ ਇੱਥੇ ਬਾਈ ਕੋਠੀ ਕਾਠੀ ਤਿਆਰ ਕਰਦਾ ਪਿਆ ਮੈਨੂੰ ਲੱਗਦਾ ਕਰੂਗਾ ਕੁਛ ਬਾਈ ਅਤੇ ਆਹ ਲੈਸਟਰ ਬਾਈ ਤੈਨੂੰ ਤਾਂ ਮੈਂ ਕਰਦਾ ਗੱਲ ਤੇਰੇ ਨਾਲ ਆ ਕੇ ਹੁਣ ਤੂੰ ਸਾਨੂੰ ਬੁਲਾਇਆ ਨਹੀਂ ਨਾ ਕੋਈ ਨਾ ਤੇਰੇ ਨਾਲ ਕਰਦੇ ਹਾਂ ਗੱਲ ਤੇ ਲਓ ਵੀ ਮੁੰਡਾ ਮੈਂ ਹਜੇ ਫਿਲਹਾਲ ਕੋਈ ਗੱਡੀ ਨਹੀਂ ਇੱਥੇ ਚੱਕਣੀ ਮੈਂ ਬਾਈ ਦਾ ਟਰਾਲਾ ਵੀ ਮੋੜ ਕੇ ਆਉਣਾ ਗਰੇਵਾਲ ਦਾ ਅਤੇ ਆਪਣਾ ਟਰੈਕਟਰ ਵੀ ਖੇਤ ਛੱਡ ਕੇ ਆਉਣਾ ਅਤੇ ਇਹ ਹੁਣ ਮੇਰਾ ਕੰਮ ਆ ਅਤੇ ਬਾਕੀ ਕੀ ਕਹਿੰਦੇ ਹੁੰਦੇ ਆ ਜੇ ਤੁਹਾਨੂੰ ਅੱਜ ਦਾ ਐਪੀਸੋਡ ਬਾਈ ਵਧੀਆ ਲੱਗਿਆ ਮੇਰੇ ਭਰਾ ਤੁਹਾਨੂੰ ਪਤਾ ਹੀ ਆ ਕੀ ਕਰਨਾ ਤੁਸੀਂ ਜੇ ਵਧੀਆ ਲੱਗਿਆ ਮੁੰਡੇ ਅੱਜ ਦਾ ਐਪੀਸੋਡ ਤਾਂ ਤੁਹਾਨੂੰ ਪਤਾ ਹੀ ਆ ਕੀ ਕਰਨਾ ਕਮੈਂਟਾਂ ਨਾਲ ਝੜੀ ਲਾ ਦਿਓ ਅਤੇ ਲਾਈਕ ਜ਼ਰੂਰ ਕਰ ਦਿਓ ਅਤੇ ਆਪਣਾ 4 ਟਰੈਕਟਰ ਸਿਰਾ ਨਾ ਅਤੇ ਮਿਲਦੇ ਹਾਂ ਤੁਹਾਨੂੰ ਫਿਰ ਆਪਾਂ ਬਾਈ ਅਗਲੇ ਐਪੀਸੋਡ ਵਿੱਚ ਮੁੰਡੇ ਰੱਬ ਰਾਖਾ ਯਾਰ ਚਲੋ ਡਰਾਈਵਰਾਂ ਨਿਕਲੀਏ ਆਪਾਂ ਆਪਣੇ ਫੋਰਡ 'ਤੇ ਚੱਲ ਬਾਈ ਸਾਨੂੰ ਕੌਣ ਪੁੱਛਦਾ ਇੱਥੇ ਓਏ ਹੋਏ ਓਏ ਹੋਏ ਹਜੇ ਵੀ ਅੱਡਾ ਚੁਕਾਈ ਜਾਂਦਾ ਬੱਲੇ ਬਾਈ